ਤੇਰਾ ਕੀਤਾ ਜਤੋ ਨਾਹੀ ਮੈਨੂੰ ਜੋਗ ਤੋਈ ਮੈਂ ਨਿਰਗੁਣ ਆਰੇ ਕੋ ਗੁਣ ਨਾਹੀ ਆਪੇ ਮੇਰਾ ਮੁਕਤ ਹੋਈ
ਸਤਿਗੁਰੁ ਸਜਣ ਸਾਹਿਬ ਜੀ ਤਰਸ ਪਿਆ ਮੇਰਾ ਮੁਕਤ ਹੋਈ ਸਤਿਗੁਰ ਸਜਣ ਨਾਨਕ ਨਾਮ ਕੀਆ ਤਨ ਮਨ ਠੀਵ ਹਰਿਆ ਦੀ ਬਾਣੀ ਦੀ ਪੰਕਤੀ ਹਰ ਸੁਣਾ ਸਰਬ ਕਲਾ ਕਾ ਗਿਆ ਸਰਬ ਕਲਾ ਕਾ ਗਿਆ ਸਰਬ ਕਲਾ ਕਾ ਗਿਆ ਸਰਬ ਕਲਾ ਕਾ ਗਿਆ
ਆਏ ਸਾਲ ਲੱਗਦਾ ਹੈ, ਪ੍ਰਬੰਧ ਕਰਦੇ ਨੇ ਉਹ ਆਇਆ
ਇਹ ਕਹਿੰਦੇ ਨਹੀਂ ਜੀ ਇਹਨੂੰ ਠੀਕ ਕਰ ਲਾਂਗੇ। ਉਹ ਬਾਹਰ ਹੀ ਪਈ ਹੈ ਗੱਡੀ ਖੜੀ ਹੈ ਅਤੇ ਉਹ ਵਿੱਚ ਤੁਹਾਨੂੰ ਪਤਾ ਹੀ ਹੈ ਹਰ ਤਰ੍ਹਾਂ ਦੇ ਬੰਦੇ ਹੁੰਦੇ ਆ, ਉੜੇ ਰਹੇ ਸੜੀ 'ਤੇ ਵੀ ਅਸੀਂ ਚਲਾ ਲਾਂਗੇ, ਫਿਕਰ ਨਾ ਕਰੋ। ਇੱਕੋ ਹੀ ਗੱਲ ਕਰਦੇ ਰਹੇ, ਸਵੇਰ ਦੇ ਅਸੀਂ ਤਰਲੇ ਕੀਤੇ ਆ ਤਰਲੇ, ਵੀ ਸਾਡਾ ਸਿਸਟਮ ਹੋਰ ਤਰ੍ਹਾਂ ਦਾ, ਉਹ ਲੱਗ ਲੈਣ ਦਿਓ, ਬਾਹਰ ਖੜ੍ਹਾ ਪੈਸੇ ਵੀ ਆਪੇ ਦੇ ਦੇਣਗੇ, ਮਾਇਆ ਦੀ ਵੀ ਗੱਲ ਨਹੀਂ। ਨਹੀਂ ਜੀ ਸਿਸਟਮ ਬੜਾ ਤਕੜਾ, ਉਹ ਸਿਸਟਮ ਸੋਹਣਾ ਹੈ, ਇਹਦੇ 'ਚ ਸ਼ੱਕ ਹੋਈ ਨਹੀਂ, ਬਹੁਤ ਸੋਹਣਾ ਸਿਸਟਮ ਹੈ, ਸਾਊਂਡ ਸਿਸਟਮ, ਪਰ ਇਹ ਥੋੜ੍ਹਾ ਜਿਹਾ ਫਰਕ ਹੈ। ਹੁਣ ਇੱਦਾਂ ਸਾਜ਼ ਹਮੇਸ਼ਾ ਥੋੜ੍ਹਾ ਆਪਾਂ ਇੱਦਾਂ ਦੇਖਦੇ ਹਾਂ, ਉਹ ਜਿੱਦਾਂ ਜੋੜੀ 'ਤੇ ਕੀਰਤਨ ਕਰਦੇ ਹਾਂ ਤਾਂ ਠੀਕ ਰਹਿੰਦਾ। ਤੋ ਇਸ ਕਰਕੇ ਸਾਰਾ ਪ੍ਰਬੰਧ ਤਾਂ ਸੀ, ਪਰ ਚਲੋ ਹੁਣ ਆਓ ਥੋੜ੍ਹਾ ਸਮਾਂ ਇਕਾਗਰਤਾ ਬਣਾਓ, ਜਿਵੇਂ ਵੀ ਹੈ ਹੁਣ ਆਪਾਂ ਥੋੜ੍ਹਾ ਜਿਹਾ ਹਾਜ਼ਰੀ ਰਲ ਕੇ ਭਰ ਲਈਏ। ਮੈਂ ਬਹੁਤ ਵਾਰ ਅੱਜ ਸਵੇਰ ਤੋਂ ਹੀ ਬੇਨਤੀ ਕੀਤੀ ਸੀ ਵੀ ਸਾਰੀ ਸੰਗਤ ਦਾ ਆਨੰਦ ਖਰਾਬ ਹੋ ਜਾਂਦਾ, ਆਨੰਦ ਬਣ ਜਾਏਗਾ। ਇਹ ਜੋ ਗੁਰਦੁਆਰਾ ਸਾਹਿਬ ਦਾ ਸਾਊਂਡ ਹੈ ਉਹਨੂੰ ਬੰਦ ਕਰ ਦਿਓ, ਅੱਜ ਬਾਹਰੋਂ ਹਾਇਰ ਹੋ ਗਿਆ ਉਹਨੂੰ ਲਾ ਲਓ, ਉਹ ਚੱਲਦਾ ਰਹੇਗਾ ਆਪੇ, ਬੇਫਿਕਰੀ ਰਹਿੰਦੀ। ਉਹ ਜਿਹੜਾ ਬੰਦਾ ਉਹਨੂੰ ਹਿਸਾਬ ਵੀ ਹੈ ਵੀ ਅਸੀਂ ਕਿੱਦਾਂ ਦਾ ਪਸੰਦ ਕਰਦੇ ਹਾਂ, ਉੱਦਾਂ ਹੀ ਫਿਰ ਉਹ ਲਾ ਦਿੰਦਾ, ਅੱਗੇ ਵੀ ਜਦੋਂ ਟੂਰ ਲਾਉਂਦੇ ਹਾਂ ਉਹ ਪੱਕਾ ਫਿੱਟ ਕਰਦੇ। ਸਵਾਓ ਹੁਣ ਜਿੱਦਾਂ ਵੀ ਹੈ ਜਿਵੇਂ ਵੀ ਹੈ ਆਪਾਂ ਰਲ ਮਿਲ ਕੇ ਕੁਝ ਸਮਾਂ ਹਾਜ਼ਰੀ ਭਰ ਲਈਏ, ਕਿਉਂਕਿ ਕੀਰਤਨ ਦਾ ਆਨੰਦ ਵੀ ਕੁਦਰਤੀ ਜਮਾਤ ਕਰਾਮਾਤ ਹੁੰਦੀ ਹੈ, ਇਹ ਵੀ ਸਿਸਟਮ ਦਾ। ਜਿੱਦਾਂ ਹੁਣ ਸਾਜ਼ ਵੱਜਦੇ ਨੇ ਸਾਰਾ ਰਲ ਮਿਲ ਕੇ, ਫਿਰ ਆਨੰਦ ਵੀ ਤਾਂ ਹੀ ਆਉਂਦਾ। ਇਹਦੇ ਟੋਟਲੀ ਜਿਹੜਾ ਸਾਡਾ ਧਿਆਨ ਹੈ ਆਪਣਾ ਸਾਊਂਡ ਵੱਲ ਨਹੀਂ ਜਾਈ ਜਾਂਦਾ, ਕਦੇ ਬੰਦ ਹੋ ਗਿਆ, ਕਦੇ ਆਵਾਜ਼ ਘੱਟ ਗਈ, ਕਦੇ ਵਿਸਲਿੰਗ ਹੋਣ ਲੱਗ ਗਿਆ, ਫਿਰ ਟੋਟਲ ਧਿਆਨ ਸਾਰਿਆਂ ਦਾ ਹਿਲਦਾ ਰਹੇ, ਇਕਾਗਰਤਾ ਨਹੀਂ ਫਿਰ ਬਣਦੀ, ਬੇਰਸੀ ਹੋਈ ਜਾਂਦੀ। ਸਵਾਓ ਸਭ ਤੋਂ ਪਹਿਲਾਂ ਸਤਿਗੁਰੂ ਜੀ ਦੀ ਬਖਸ਼ਿਸ਼ ਦੁਹਰਾਓ, ਪਿਆਰ ਨਾਲ ਫਤਿਹ ਬੁਲਾਓ, ਇੱਕ ਵਾਰੀ ਸਾਰੇ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਬੈਠਣ ਦਾ ਸਪਾਕ ਸਮਾਂ ਬਖਸ਼ਿਆ ਹੈ, ਸਾਡੇ ਸਭ ਦੇ ਵੱਡੇ ਭਾਗ ਹਨ। ਵਡਭਾਗੀ ਹਰ ਸੰਗਤ ਪਾਵੇ, ਭਾਗਹੀਨ ਭਰਮ ਚੋਟਾਂ ਖਾਵੇ। ਬਿਨ ਭਾਗਾਂ ਸਤਸੰਗ ਨਾ ਲੱਭੇ, ਬਿਨ ਸੰਗਤ ਮੈਲ ਪਈ ਜੈ ਜੀ। ਬਹੁਤ ਵੱਡੇ ਭਾਗ ਹੁੰਦੇ ਨੇ ਤਾਂ ਰਲ ਮਿਲ ਕੇ ਆਪਾਂ ਸੰਗਤ ਵਿੱਚ ਬੈਠਦੇ ਹਾਂ। ਸੱਚ ਦੀ ਸੰਗਤ ਮਿਲਣੀ ਸਤ ਸੰਗਤ ਉਹ ਹੁੰਦੀ ਹੈ। ਫਿਜ਼ੀਕਲੀ ਅਸੀਂ ਕਿੰਨੇ ਜੁੜੇ ਹਾਂ, 100 ਬੈਠਾ ਹੈ ਜਾਂ 1000 ਬੈਠਾ ਜਾਂ 1,00,000 ਬੈਠਾ ਹੈ, ਇਹ ਗੱਲ ਮਾਇਨਾ ਨਹੀਂ ਰੱਖਦੀ। ਸਤ ਸੰਗਤ ਹੈ ਸੱਚ ਦੀ ਸੰਗਤ, ਅਤੇ ਕਰਮੀ ਕਿੰਨੇ ਹੈ, ਸਾਡੇ ਮਨ ਨੇ, ਮਨ ਨੇ ਸੱਚ ਦੀ ਸੰਗਤ ਕਰਨੀ ਹੈ। 100 ਹਾਂ ਅਸੀਂ, 1,00,000 ਬੈਠੇ ਹਾਂ, ਜੇ ਸੱਚ ਦੀ ਗੱਲ ਨਹੀਂ ਹੋ ਰਹੀ, ਸੱਚੇ ਦੀ ਬਾਣੀ ਨਹੀਂ ਗਾਈ ਜਾ ਰਹੀ, ਜਾਂ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੀ ਗੱਲ ਨਹੀਂ ਹੋ ਰਹੀ, ਤਾਂ ਉਹ ਸੱਚ ਸਤ ਸੰਗਤ ਨਹੀਂ ਹੁੰਦੀ। ਚਾਹੇ ਅਸੀਂ ਪੜ੍ਹ ਕੇ ਸੰਗਤ ਕਰੀਏ, ਭਾਵੇਂ ਆਪਾਂ ਸਾਰੇ ਰਲ ਮਿਲ ਕੇ ਇੱਦਾਂ ਇਕੱਠੇ ਬੈਠ ਕੇ ਵਿਚਾਰ ਕਰੀਏ, ਪਰ ਸਤ ਸੰਗਤ ਅਸਲ ਵਿੱਚ ਹੋਈ। ਸਤ ਸੰਗਤ ਕੈਸੀ ਜਾਣੀ ਹੈ, ਜਿੱਥੇ ਇੱਕੋ ਨਾਮ ਵਿਖਾਣੀ ਹੈ। ਅਸਲੀ ਸਤ ਸੰਗਤ ਉਹ ਹੈ
ਜਿੱਥੇ ਨਾਮ ਦੀ ਵਿਆਖਿਆ ਹੋਵੇ। ਨਾਮ ਦੀ ਵਿਆਖਿਆ ਕੀ ਹੈ? ਸੱਚ ਦੀ ਵਿਆਖਿਆ। ਜਿੱਥੇ ਸੱਚ ਦੀ ਗੱਲ ਹੋਵੇ ਉਹ ਅਸਲੀ ਸਤ ਸੰਗਤ ਹੈ। ਸੋ ਵੱਡੇ ਭਾਗ ਹੁੰਦੇ ਨੇ ਤਾਂ ਆਪਾਂ ਸਾਰੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਜੁੜ ਬੈਠਦੇ ਹਾਂ। ਅਤੇ ਜੇ ਕਦੇ ਕਰਮਾਂ ਨਾਲ ਭਾਗਾਂ ਨਾਲ ਇਹ ਸਮਾਂ ਨਸੀਬ ਹੋ ਜਾਏ ਤਾਂ ਪੂਰਾ ਪੂਰਾ ਲਾਭ ਲੈਣਾ ਚਾਹੀਦਾ। ਜਿਵੇਂ ਅਸੀਂ ਸੋਨਾ ਖਰੀਦਣ ਜਾਂਦੇ ਹਾਂ, ਜਦੋਂ ਕਦਮ ਉੱਠਦੇ ਨੇ ਕੁਦਰਤੀ ਸੋਨੇ ਵੱਲ, ਜਾਂ ਕੱਪੜਾ ਖਰੀਦਣ ਜਾਂਦੇ ਹਾਂ ਕਦਮ ਉੱਠਦੇ ਨੇ ਕੱਪੜੇ ਵੱਲ, ਅੰਦਰ ਵਿਚਾਰ ਚੱਲਦੇ ਨੇ ਕੱਪੜੇ ਦੀ ਸ਼ੌਪ ਦੁਕਾਨ ਲੱਭਣੇ ਆ, ਉਹ ਵੀ ਕੱਪੜੇ ਬਾਰੇ ਅੱਖਾਂ ਨਾਲ ਜਾ ਕੇ ਵੇਖਦੇ ਹਾਂ, ਉਹ ਵੀ ਕੱਪੜਾ ਜਾ ਕੇ ਜੀਭ ਤੋਂ ਬੋਲਦੇ ਹਾਂ ਕਿ ਕੱਪੜਾ ਲੈਣ ਆਇਆ, ਕੱਪੜੇ ਦੀ ਕੁਆਲਿਟੀ ਰੇਟ ਪੁੱਛਦੇ ਹਾਂ, ਜੀਭ ਤੋਂ ਬੋਲਿਆ ਵੀ ਕੱਪੜਾ, ਅੱਗੋਂ ਦੁਕਾਨਦਾਰ ਰੇਟ ਕੁਆਲਿਟੀ ਦੱਸਦਾ ਹੈ ਉਹ ਵੀ ਕੱਪੜਾ, ਭਾਵ ਕਹਿਣ ਦਾ ਆਪਾਂ ਹੱਥ ਲਾ ਕੇ ਵੀ ਵੇਖਦੇ ਹਾਂ, ਟੋਹ ਕੇ ਵੇਖਦੇ ਹਾਂ, ਉਹ ਵੀ ਹੱਥ ਵੀ ਕੱਪੜੇ ਨਾਲ ਜੁੜ ਗਏ, ਕੰਨ ਵੀ ਕੱਪੜੇ ਨਾਲ ਜੁੜ ਗਏ, ਜੀਭ ਵੀ ਕੱਪੜੇ ਨਾਲ ਜੁੜ ਗਈ, ਅੱਖਾਂ ਵੀ ਕੱਪੜੇ ਵੱਲ ਵੇਖਣ ਲੱਗ ਪਈਆਂ, ਅੰਦਰ ਵਿਚਾਰ ਵੀ ਚੱਲਦੇ ਨੇ ਮੈਂ ਖਰੀਦਾਂ ਕਿ ਨਾ ਖਰੀਦਾਂ, ਪਸੰਦ ਹੈ ਉਹ ਕੱਪੜੇ ਬਾਰੇ ਵਿਚਾਰ ਚੱਲਦੇ ਨੇ। ਭਾਵ ਕਹਿਣ ਦਾ ਜਦੋਂ ਅਸੀਂ ਕੱਪੜਾ ਖਰੀਦਣ ਘਰੋਂ ਤੁਰੇ, ਸਾਡੇ ਗਿਆਨ ਇੰਦਰੇ ਕਰਮ ਇੰਦਰੇ ਕੱਪੜੇ ਨਾਲ ਜੁੜ ਗਏ, ਪੈਰ ਵੀ ਕੱਪੜੇ ਨਾਲ ਜੁੜ ਗਏ, ਹੱਥ ਵੀ ਕੱਪੜੇ ਨਾਲ ਜੁੜ ਗਏ, ਅੱਖਾਂ ਵੀ ਕੱਪੜੇ ਨਾਲ ਜੁੜ ਗਈਆਂ, ਕੰਨ ਵੀ, ਕੁਦਰਤੀ ਤੌਰ 'ਤੇ ਅਸੀਂ ਕੱਪੜੇ ਨਾਲ ਅਟੈਚ ਹੋ ਗਏ, ਜੁੜ ਗਏ, ਕੁਦਰਤੀ ਜੁੜ ਗਏ। ਸੋਨਾ ਖਰੀਦਣ ਗਏ ਸੋਨੇ ਨਾਲ ਜੁੜ ਗਏ, ਲੱਕੜ ਖਰੀਦਣ ਗਏ ਲੱਕੜ ਨਾਲ ਜੁੜ ਗਏ, ਭਾਵ ਜਿਹੜੀ ਚੀਜ਼ ਖਰੀਦਣ ਜਾਂਦੇ ਹਾਂ ਘਰੋਂ ਤੁਰਦੇ ਹਾਂ ਪੂਰੀ ਤਰ੍ਹਾਂ ਅਸੀਂ ਉਸ ਨਾਲ ਜੁੜ ਜਾਂਦੇ ਹਾਂ। ਜਦੋਂ ਸਾਧ ਸੰਗਤ ਵਿੱਚ ਆਉਂਦੇ ਹਾਂ ਅਤੇ ਪੈਰ ਉੱਠੇ ਤਾਂ ਸੱਚ ਵੱਲ, ਅੱਖਾਂ ਨਾਲ ਆ ਕੇ ਸਤਿਗੁਰ ਦੇ ਦਰਸ਼ਨ ਕੀਤੇ, ਕੰਨਾਂ ਵਿੱਚ ਆਵਾਜ਼ ਗੁਰਬਾਣੀ ਪਈ ਉਹ ਵੀ ਸੱਚ, ਜੀਭ ਤੋਂ ਕਦੀ ਕਦੀ ਵਾਹਿਗੁਰੂ ਬੋਲ ਦਿੰਦੇ ਹਾਂ ਉਹ ਵੀ ਸੱਚ, ਕੁਦਰਤੀ ਤੌਰ 'ਤੇ ਜਿਹੜੇ ਇੱਥੇ ਵਿਚਾਰ ਵੀ ਚੱਲਦੇ ਨੇ, ਜਿਹੜੇ ਸਾਡੇ ਅੰਦਰ ਹੁਣ ਇਸ ਵੇਲੇ ਡਿਸਕਸ਼ਨ ਹੁੰਦੀ ਰਹਿੰਦੀ ਸਾਡੀ ਸੁਰਤ ਵਿੱਚ ਵੀ ਆਹ ਹੁਕਮ ਹੈ ਸਤਿਗੁਰ ਦਾ, ਗੁਰਬਾਣੀ ਇੱਦਾਂ ਕਹਿੰਦੀ ਹੈ, ਸਤਿਗੁਰੂ ਇੱਦਾਂ ਕਹਿੰਦੇ ਨੇ, ਸਤਸੰਗਤ ਦੇ ਸੱਚੇ ਵਿਚਾਰ ਜਿਹੜੇ ਸਾਡੇ ਅੰਦਰ ਚੱਲਦੇ ਨੇ। ਸੋ ਕਹਿਣ ਦਾ ਭਾਵ, ਜਿਹੜਾ ਬੰਦਾ ਰੋਜ਼ ਕੱਪੜੇ ਦੀ ਦੁਕਾਨ 'ਤੇ ਜਾਂਦਾ ਰਹੇ, ਹੋ ਸਕਦਾ ਉਹਨੂੰ ਸੁਪਨੇ ਵੀ ਕੱਪੜੇ ਦੇ ਹੀ ਆਉਣ ਲੱਗ ਪੈਣ, ਕੰਮ ਹੀ ਉੱਥੇ ਲੱਗ ਪਵੇ ਕਰਨ। ਜਿਹੜਾ ਸਾਧ ਸੰਗਤ ਵਿੱਚ ਰੋਜ਼ ਜਾਂਦਾ ਰਹਿੰਦਾ ਹੈ ਉਹ ਸੱਚ ਨਾਲ ਕੁਦਰਤੀ ਜੁੜ ਜਾਂਦਾ, ਸੰਗਤ ਕਰਦਿਆਂ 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 ਉਹਦੇ ਮਨ ਉੱਤੇ ਗਹਿਰਾ ਅਸਰ ਇਸ ਗੱਲ ਦਾ ਹੋ ਜਾਂਦਾ, ਸੰਗਤ ਕਰਦਿਆਂ ਕਰਦਿਆਂ ਹੌਲੀ ਹੌਲੀ ਮਨ ਨੂੰ ਰੰਗਤ ਚੜ੍ਹਦੀ ਹੈ। ਸੋ ਇਸ ਕਰਕੇ ਤਾਂ ਹੀ ਵਾਰ ਵਾਰ ਸਾਨੂੰ ਇਸ ਗੱਲ ਦੀ ਤਾਕੀਦ ਕੀਤੀ ਗਈ ਹੈ ਕਿ ਗੁਰਮੁਖਾਂ ਦੀ ਸੰਗਤ ਕਰਨੀ, ਜਿਨ੍ਹਾਂ ਦਸੰਦਣਿਆਂ ਗੁਰਮਤਿ ਵੰਝੇ ਮਿੱਤਰ ਸਾਡੇ ਸੇਈ, ਹੌਣ ਧੁਨੇਂਦੀ ਜਗ ਸਮਾਇਆ ਜਨ ਨਾਨਕ ਵਿਰਲੇ। ਇਸੇ ਕਰਕੇ ਆਪਾਂ ਸਾਰੇ ਹਮੇਸ਼ਾ ਅਰਦਾਸ ਵਿੱਚ ਇਹ ਕਹਿੰਦੇ ਹਾਂ, ਜਿਨ੍ਹਾਂ ਦਸੰਦਣਿਆਂ ਗੁਰਮਤਿ ਵੰਝੇ ਮਿੱਤਰ ਅਸਾਡੜੇ ਸੇਈ, ਹੌਣ ਧੁਨੇਂਦੀ ਜਗ ਸਵਾਇਆ ਜਨ ਨਾਨਕ ਵਿਰਲੇ। ਮਿੱਤਰ ਸਾਡੜੇ ਸੇਈ, ਮਿੱਤਰ ਸਾਡੜੇ ਸੇਈ, ਮਿੱਤਰ ਸਾਡੜੇ ਸੇਈ, ਮਿੱਤਰ ਸਾਡੜੇ ਸੇਈ, I'm not afraid of the dark.
ਜਿਹੋ ਜੀ ਮਨੁੱਖ ਸੰਗਤ ਕਰਦਾ ਹੈ ਉਹੋ ਜੀ ਰੰਗਤ ਮਨ ਨੂੰ ਚੜ ਜਾਂਦੀ। ਪਸ਼ੂ ਵੀ ਮਨੁੱਖ ਦੀ ਸੰਗਤ ਕਰਕੇ ਉਹਦੇ ਉੱਤੇ ਪ੍ਰਭਾਵ ਪੈਂਦਾ, ਪਸ਼ੂ ਤੇ ਵੀ ਪੈਂਦਾ ਅਸਰ। ਖੁੰਖਾਰ ਜਾਨਵਰ ਮਨੁੱਖ ਦੀ ਸੰਗਤ ਕਰਕੇ ਸਰਕਸਾਂ ਦੇ ਵਿੱਚ ਨਾਚ ਕਰਦੇ ਨੇ, ਸ਼ੇਰ ਆਖੇ ਲੱਗਣ ਲੱਗ ਜਾਂਦਾ, ਵੱਡੇ ਵੱਡੇ ਹਾਥੀ ਬੰਦੇ ਦੇ ਵੱਸ ਵਿੱਚ ਆ ਜਾਂਦੇ ਸੰਗਤ ਕਰਕੇ। ਇਸੇ ਤਰ੍ਹਾਂ
ਆਪਾਂ ਤੋਤਿਆਂ ਨੂੰ ਬੋਲਦਿਆਂ ਵੇਖਿਆ, ਮਨੁੱਖ ਦੀ ਸੰਗਤ ਕਰਕੇ ਪੰਛੀ ਵੀ ਬੋਲਣ ਲੱਗ ਪੈਂਦੇ। ਜੇ ਬੰਦੇ ਦੀ ਸੰਗਤ ਦਾ ਅਸਰ ਪਸ਼ੂ ਪੰਛੀਆਂ 'ਤੇ ਪਏਗਾ, ਜਿਹੋ ਜਿਹੀ ਮਨੁੱਖ ਸੰਗਤ ਕਰਦਾ ਉਹ ਜਿਹਾ ਅਸਰ ਫਿਰ ਸਾਡੇ 'ਤੇ ਹੋਏਗਾ। ਜਿਹੋ ਜਿਹੀ ਸੰਗਤ ਵਿੱਚ ਅਸੀਂ ਬੈਠਦੇ ਹਾਂ, ਜਿੱਦਾਂ ਦੇ ਲੋਕਾਂ ਵਿੱਚ ਸਾਡੀ ਹੈਣੀ ਉੱਠਣੀ ਹੈ, ਉਹਦਾ ਪ੍ਰਭਾਵ ਕੁਦਰਤੀ ਤੌਰ 'ਤੇ ਸਾਡੇ ਮਨ ਉੱਤੇ ਹੋਏ। ਇਸ ਕਰਕੇ ਜੇ ਅਸੀਂ ਆਪਣੇ ਆਪ ਨੂੰ ਬਦਲ ਕੇ ਬਦਲਣਾ ਚਾਹੁੰਦੇ ਹਾਂ, ਸਾਨੂੰ ਆਪਣਾ ਆਲਾ ਦੁਆਲਾ ਬਦਲਣਾ ਪੈਂਦਾ। ਅਸੀਂ ਜਿਹੋ ਜਿਹੀ ਸੰਗਤ ਕਰਦੇ ਹਾਂ ਉਹੋ ਜਿਹਾ ਅਸਰ ਸਾਡੇ ਮਨ 'ਤੇ ਹੁੰਦਾ ਹੈ। ਇਸੇ ਕਰਕੇ ਆਪਣੇ ਆਪ ਨੂੰ ਹਮੇਸ਼ਾ ਗੁਰਮੁਖਾਂ ਦੀ ਸੰਗਤ ਵਿੱਚ ਰੱਖਣਾ, ਗੁਰਮੁਖਾਂ ਦੀ ਸੋਭਤ ਵਿੱਚ ਰੱਖਣਾ, ਇਸੇ ਕਰਕੇ ਆਪਾਂ ਸਾਰੇ ਰੋਜ਼ ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਸਾਨੂੰ ਉਹਨਾਂ ਦਾ ਮੇਲ ਹੋਵੇ ਜਿਨ੍ਹਾਂ ਦੇ ਮਿਲਣ ਕਰਕੇ ਸਾਨੂੰ ਤੁਹਾਡਾ ਨਾਮ ਚੇਤੇ ਹੋਵੇ, ਤੁਹਾਡੇ ਚਰਨਾਂ ਨਾਲ ਜੁੜੇ ਰਹੇ। ਸੋ ਅਰਦਾਸ ਜ਼ਰੂਰ ਕਰਦੇ ਹਾਂ, ਲੱਭਦੇ ਨਹੀਂ। ਹੁਣ ਆਪਾਂ ਸਵੇਰੇ ਗੁਰਦੁਆਰਾ ਸਾਹਿਬ ਆਏ, ਆਪਾਂ ਅਰਦਾਸ ਕਰਕੇ ਜਾਂਦੇ ਹਾਂ, ਸੱਚੇ ਪਾਤਸ਼ਾਹ ਉਹਨਾਂ ਦਾ ਮੇਲ ਬਖਸ਼ੋ ਜਿਨ੍ਹਾਂ ਨੇ ਮਿਲਣ ਕਰਕੇ ਤੁਹਾਡਾ ਨਾਮ ਚੇਤੇ ਆਵੇ। ਲੱਭਦੇ ਉਹ ਆ ਜਿਹੜੇ ਸਾਡੇ ਨਾਲ ਬਹਿ ਕੇ ਗੱਪਾਂ ਮਾਰਨ, ਜਿਹੜੇ ਸਾਡੇ ਨਾਲ ਬਹਿ ਕੇ ਇੱਧਰ ਉੱਧਰ ਦੀਆਂ ਗੱਲਾਂ ਕਰਨ, ਸਾਡੇ ਨਾਲ ਬੈਠ ਕੇ ਤਾਸ਼ ਖੇਡਣ, ਸਾਡੇ ਨਾਲ ਬਹਿ ਕੇ ਪੀਣ, ਸਾਡੇ ਨਾਲ ਘੁੰਮਣ ਫਿਰਨ ਜਾਣ, ਪੱਬ ਕਲੱਬ ਜਾਣ, ਲੱਭਦੇ ਅਸੀਂ ਉਹਨਾਂ ਨੂੰ ਰਹੀ ਅਰਦਾਸ ਕਰਦੇ ਹਾਂ ਜਿਹਨਾਂ ਮਿਲਿਆ ਤੇਰਾ ਨਾਮ ਚੇਤੇ ਆਵੇ। ਨਾਮ ਵਾਲਾ ਲੱਭਦੇ ਵੀ ਹਾਂ, ਕਦੇ ਮਨਾਂ 'ਚ ਝਾਤੀ ਮਾਰ ਕੇ ਵੇਖੀਏ। ਜੇ ਕੋਈ ਨਾਮ ਦੀ ਗੱਲ ਕਰਦਾ ਹੈ, ਨਾਮ ਦੀ ਵਿਆਖਿਆ ਕਰਦਾ ਹੈ, ਸੱਚ ਨਾਲ ਜੁੜਿਆ, ਸੱਚ ਨਾਲ ਜੁੜਨ ਦੀ ਗੱਲ ਕਰਦਾ, ਉੱਥੇ ਸਾਡਾ ਮਨ ਕਾਲਾ ਪੈ ਜਾਂਦਾ। ਸੋ ਜਿਹੋ ਜਿਹੀ ਮਨੁੱਖ ਸੰਗਤ ਕਰਦਾ ਉਹੋ ਜਿਹੀ ਰੰਗਤ ਮਨ ਨੂੰ ਚੜ੍ਹਦੀ ਹੈ। ਇਸ ਕਰਕੇ ਗੁਰਮੁਖਾਂ ਦੀ ਸੰਗਤ ਵਿੱਚ ਆਪਣੇ ਆਪ ਨੂੰ ਰੱਖਣਾ ਇਹ ਬੜਾ ਜ਼ਰੂਰੀ ਹੈ। ਗੁਰਮੁਖ ਸੌਂ ਕਰ ਦੋਸਤੀ, ਸਤਿਗੁਰ ਸੌਂ ਲਾਏ ਚਿੱਤ, ਜਨਮ ਮਰਨ ਕਾ ਮੂਲ ਕੱਟੀਏ ਤਾਂ ਸੁੱਖ ਹੋਵੀ ਮਿੱਤ। ਸਤਿਗੁਰੂ ਕਹਿੰਦੇ ਨੇ ਮਿੱਤਰਾ ਤਾਂ ਸੁੱਖ ਹੋਏਗਾ, ਗੁਰਮੁਖ ਸੌਂ ਕਰ ਦੋਸਤੀ, ਗੁਰਮੁਖ ਨਾਲ ਦੋਸਤੀ ਬਾਅਦ ਤਾਂ ਸਤਿਗੁਰ ਨਾਲ ਚਿੱਤ ਲੱਗ ਜਾਵੇ। ਸਤਿਗੁਰ ਨਾਲ ਚਿੱਤ ਉਹਦਾ ਲੱਗਦਾ ਜਿਹਦੀ ਦੋਸਤੀ ਗੁਰਮੁਖਾਂ ਨਾਲ, ਗੁਰਮੁਖਾਂ ਨਾਲ ਦੋਸਤੀ ਆ ਵੀ ਗੱਲ ਨਹੀਂ ਭੁੱਲਣੀ ਚਾਹੀਦੀ। ਪਿਆਰ ਹੈ ਇੱਕ ਮਿੱਤਰ ਵਾਲਾ, ਇੱਕ ਭਰਾ ਵਾਲਾ, ਦੋਸਤ ਵਾਲਾ। ਗੁਰਮੁਖ ਸਤਿਗੁਰੂ ਨਹੀਂ, ਸਤਿਗੁਰੂ ਸਤਿਗੁਰੂ ਹੀ ਹੈ, ਗੁਰਮੁਖ ਨਾਲ ਦੋਸਤੀ ਹੈ ਸਾਡੀ। ਕੋਈ ਵੀ ਸਾਨੂੰ ਗੁਰੂ ਦੀ ਗੱਲ ਸੁਣਾਵੇ, ਗੁਰਮੁਖ ਸੌਂ ਕਰ ਦੋਸਤੀ, ਸਤਿਗੁਰ ਸੌਂ ਲਾਏ ਚਿੱਤ, ਜਨਮ ਮਰਨ ਕਾ ਮੂਲ ਕੱਟੀਏ ਤਾਂ ਸੁੱਖ ਹੋਵੇ ਮਿੱਤ। ਜੰਮਣ ਮਰਨ ਦਾ ਜਿਹੜਾ ਸਾਡੀ ਸੁਰਤ ਵਿੱਚ ਜਨਮ ਮਰਨ ਜਿਉਂਦੇ ਹੀ ਚੱਲਦਾ ਰਹਿੰਦਾ, ਇਹ ਵੀ ਕੱਟਿਆ ਜਾਣ। ਕਦੇ ਅਸੀਂ ਕਿਸੇ ਬਿਰਤੀ ਵਿੱਚ ਆ ਜਾਂਦੇ ਹਾਂ, ਕਦੇ ਕਿਸੇ ਬਿਰਤੀ ਵਿੱਚ ਆ ਜਾਂਦੇ ਹਾਂ, ਉਹ ਜੰਮਣ ਮਰਨ ਕੱਟਿਆ ਜਾਏਗਾ। ਤੇ ਮਨਮੁਖ ਸੌਂ ਕਰ ਦੋਸਤੀ, ਸੁੱਖ ਕੇ ਪੁੱਛੇ ਮਿੱਤ। ਕਹਿੰਦੇ ਮਿੱਤਰਾ ਮਨਮੁਖਾਂ ਵਿੱਚ ਬਹਿਣਾ ਹੈ, ਮਨਮੁਖਾਂ ਵਿੱਚ ਹਰ ਵੇਲੇ ਤੇਰਾ ਟਾਈਮ ਪਾਸ ਹੁੰਦਾ ਹੈ, ਤੇ ਭੁੱਲ ਕੇ ਵੀ ਸੁਪਨੇ ਵਿੱਚ ਵੀ ਸੁੱਖ ਨਹੀਂ। ਸੁੱਖ ਕੇ ਪੁੱਛੇ ਮਿੱਤ, ਕਿੱਥੇ ਸੁੱਖ ਮਨਮੁੱਖਾਂ ਵਿੱਚ ਬੈਠ ਕੇ ਕਿੱਥੇ ਸੁੱਖ ਮਿਲ ਸਕਦਾ ਹੈ? ਤੇ ਜੇ ਸੁੱਖ ਲੈਣਾ ਹੈ, ਜੇ ਆਨੰਦ ਲੈਣਾ ਹੈ, ਤੇ ਫਿਰ ਗੁਰਮੁਖਾਂ ਦੇ ਨਾਲ ਦੋਸਤੀ ਪਾ, ਸਤਿਗੁਰੂ ਨਾਲ ਚਿੱਤ ਲੱਗੇਗਾ। ਤੇ ਜਦੋਂ ਸਤਿਗੁਰੂ ਨਾਲ ਚਿੱਤ ਲੱਗ ਗਿਆ, ਫਿਰ ਜ਼ਿੰਦਗੀ ਵਿੱਚ ਆਨੰਦ ਆ ਜਾਏ। ਫਿਰ ਅਸੀਂ ਕਹਾਂਗੇ ਆਨੰਦ ਪਾਇਆ ਮੇਰੀ ਮਾਏ, ਸਤਿਗੁਰੂ ਮੈਂ ਪਾਏ। ਆਪਾਂ ਹਮੇਸ਼ਾ ਪੜ੍ਹਦੇ ਹਾਂ ਨਾ ਆ ਪੰਕਤੀ, ਅੱਧੀ ਅੱਧੀ ਸਾਰੇ ਨਾਲ ਬੋਲੋ। ਆਨੰਦ ਪਾਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰੂ ਮੈਂ ਪਾਇਆ।
Mileya
Oh,
I'm gonna
Bhagya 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 Bh
Amen.
I'm not a
Thank you.